सत श्री अकाल टुन चैनल दे आप जी का स्वागत है। मैं तुहाडा अपना BSOD पिंड खजूरला तो सरपंची दी उम्मीदवार बीबी अमनजीत कौर ने पिंड दे हर वार्ड विच घरों घर जाके अपने चोन प्रचार करते हुए अपने चोन निशान पेन स्टैंड ते वोटा पा के उन्हां नूं कामयाब करन दी अपील की। पेश है एक रिपोर्ट। पंजाब सरकार वल्लों 15 अक्टूबर नूं ਪਿੰਡਾਂ ਵਿੱਚ ਚੋਣਾਂ ਦੀ ਜਿਹੜੀ ਆਗਾਜ਼ ਹੋ ਚੁੱਕਾ ਹੈ ਅਤੇ ਪਿੰਡਾਂ ਵਿੱਚ ਲੋਕ ਵੀ ਆਪਣੇ ਆਪਣੇ ਉਮੀਦਵਾਰ ਆਪਣੇ ਗਹਿਮਾ ਗਹਿਮੀ ਦੇ ਵਿੱਚ ਲੱਗੇ ਹੋਏ ਨੇ, ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਹਾਂ। ਅੱਜ ਆਪਾਂ ਖੜ੍ਹੇ ਹਾਂ ਪਿੰਡ ਖਜੂਰਲਾ ਵਿਖੇ, ਜਿੱਥੇ ਕਿ ਅਮਨਜੀਤ ਕੌਰ, ਜਿਨ੍ਹਾਂ ਦੇ ਪਤੀ ਪਹਿਲਾਂ ਵੀ ਇੱਥੋਂ ਸਰਪੰਚ ਸਾਬਕਾ ਸਰਪੰਚ ਰਹਿ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹੇ ਉਹਨਾਂ ਨੇ ਪਿਛਲੇ ਆਪਣੇ ਕਾਰਜਕਾਲ ਵਿੱਚ ਵਿਕਾਸ ਕਾਰਜ ਕਰਵਾਏ ਨੇ ਅਤੇ ਅੱਗੇ ਉਹਨਾਂ ਦੇ ਕੀ ਟੀਚੇ ਨੇ, ਕੀ ਉਹ ਪਿੰਡ ਵਾਸੀਆਂ ਵਾਸਤੇ ਕਰਨਾ ਚਾਹੁੰਦੇ ਨੇ। आओ गलबात करते हैं मैडम अमनजीत कौर ना। सत श्री अकाल जी। सत श्री अकाल जी। हाँ जी, तुसी अपने अपने उम्मीदवारी ले तुसी सरपंची ले सामने आ गए हो खुल के, की तुहाडा टीचा है, किवें अगे तुसी पिछे 5 साल विकास कीता ते अगे की करना चाहुंदे हो पिंड वास्ते? हाँ जी, पिछे 5 साल जी जिद्दां मेरे हसबंड आ हाले सरपंच, जिद्दां उन्हां ने भी बहुत काम कीते ने, जिद्दां साडे डॉक्टर BR अंबेडकर दे नाते बच्चे सारे दी जिम चल रही आ, इंटरलॉकिंग पिंड दे विच सारे करवा दित्ती होई आ, सारियां पक्कियां सड़कां बन चुकियां ने, साफ सुथरा पिंड होया आ, सारियां ने नीले कार्ड बने हुए ने, जिहड़ियां भी महिलावां जा भी नहीं सकदियां आ करान अपना काम, उन्हां दे घरां दे विच जाके भी साइन करके उन्हां ने खुद नाल लै के अपने नाल उन्हां दे नीले कार्ड बनाए, पेंशनां हर एक नूं लगियां होईयां ने। तुसीं पिंड विच आ के जिस नूं मर्जी लेडी नूं पुछ लो, हर एक दी पेंशन इन्हां ने खुद लगवाई आ नाल जाके। बाकी रही कि जे आपां नूं जिहड़ियां जरूरतां पैंदियां ही रहिंदियां ने, चाहे उह दिन होवे चाहे उह रात होवे, उन्हां ने हर एक टाइम दे उत्ते उन्हां ने मदद कीती आ सारिआं दी, ते कदे उन्हां ने टाइम नहीं देखिआ कि रात होई आ 1 बजे 2 बजे आ, हर वेले उह मौजूदा रहे ने सारिआं दे लई। अज असीं पिंड विच तुहाडे नाल घूम रहे आ, तुसीं घर घर जा के लोकां नूं अपील कर रहे हो, इत्थे दीआं सड़कां वल निगाह मारी जांदी है ते सड़कां पक्कियां ने, बहुत सारे पिंड आ जिथे हालात अज भी कच्चियां सड़कां वाले ने, इत्थों लगदा है कि विकास तां तुहाडे वल्लों जरूर होया है। लोकां नूं पिंड वासियां नूं की उम्मीदां ने आने वाले दिनां तुहाडे तों? जी उम्मीदां यही ने कि जिद्दां कि हुण एक लेडी खड़ी हुई है, मैं अगे आई हाँ कि चलो आपां हुण लेडीज़ बारे भी काम करिए, जेंट्स बारे तो काम होना ही आ, पहला भी हुंदा आ ही रहा है, जिवें कि मुंडिया दे लई जिम भी बहुत वधिया बन चुकी है, उत्थे आ जाके अपना एक तौर दा यही है कि नशियां नूं छड्डो ते अपनी सेहतां वल ध्यान दो, है ना, अपने शरीरक पक्ष ते भी बच्चे सारे उधर ध्यान देण। ते रही गल अगे दे विकास दी, मैं यही कहांगी कि मैं चाहांगी कि अगे सिक्ख्या नूं अगे लैके आईए, बच्चियां दा असीं देखिए जिहड़ियां भी गौरमेंटी स्कीम्स ने, जो कि जिवें गौरमेंट सैक्टर वाइज सेंटर वाइज लागू करती आ, ते ओह गौरमेंट तक ही रह जांदियां आ, साडे पिंडां तक नहीं पहुंचदियां, क्योंकि सानूं इन्नी जानकारी नहीं हुंदी कि असीं स्कीम दी किद्दां, है ना, फायदे चक्कणे किद्दां, इन्हां नूं बेनीफिशियल करना है अपने दे लई। ते मैं चाहवांगी कि मैं ओह सारियां स्कीम्स नूं वध तों वध जिथों तक मेरे तों हो सके मैं अपने पिंड दे विच लै के आवां, ਤਾਂ ਕਿ ਜਿਵੇਂ ਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਬੇਟੀ ਬੇਟੇ ਦੇ ਵਿੱਚ ਹੁੰਦਾ ਕਿ ਬੇਟੀ ਹੋ ਗਈ, ਇੱਕ ਹੋ ਗਈ, ਬੇਟੀ ਦੋ ਹੋ ਗਈ, ਇਹ ਸਾਰੇ ਦਿਮਾਗ ਦੇ ਵਿੱਚੋਂ ਬੋਝ ਜਿਹੜੇ ਆ ਉਹ ਨਿਕਲ ਜਾਣ, ਹੈ ਨਾ। ਕਈ ਸਕੀਮਾਂ ਆ ਗੌਰਮੈਂਟ ਦੀਆਂ ਜਿਹੜੀਆਂ ਕਿ ਫਾਈਨੈਂਸ਼ਲੀ ਵੀ ਬੱਚੇ ਦੀ ਸਟੱਡੀ ਤੋਂ ਲੈ ਕੇ ਉਹਨਾਂ ਦੀ ਮੈਰਿਜ ਤੋਂ ਲੈ ਕੇ ਹਰ ਇੱਕ ਚੀਜ਼ ਕਵਰ ਕਰਦੀਆਂ ਆ, ਹੈ ਨਾ, ਉਹ ਸਾਰੀਆਂ ਸਕੀਮਸ ਆਪਾਂ ਲੈ ਕੇ ਆਈਏ, ਤਾਂ ਕਿ ਦਿਮਾਗ ਦੇ ਵਿੱਚੋਂ ਜਿਹੜਾ ਬੇਟੀ ਦਾ ਆ, ਹੈ ਨਾ, ਕਿ ਇਹ ਸਾਡੇ 'ਤੇ ਕੋਈ ਬਰਡਨ ਆ ਜਾਂ ਕੀ ਕਰਨਾ ਅਸੀਂ ਇਹਦਾ ਅੱਗਿਓਂ ਹੁਣ, ਇਹ ਸਾਰੀਆਂ ਚੀਜ਼ਾਂ ਨਿਕਲ ਜਾਣ ਲੋਕਾਂ ਦਾ ਜਿਹੜਾ ਫਰਕ ਦਿਮਾਗ ਦੇ ਵਿੱਚੋਂ, ਹੈ ਨਾ, ਇੱਕ ਹੋ ਜਾਵੇ। ਅਤੇ ਨਾਲੇ ਅੱਗੇ ਸਾਡੇ ਪਿੰਡ ਦਾ ਸਕੂਲ ਜਿਹੜਾ ਆ ਉਹ 10th ਤੱਕ ਆ, ਮੈਂ ਚਾਹਾਂਗੀ ਕਿ ਉਹ +2 ਤੱਕ ਹੋਵੇ, ਤਾਂ ਕਿ ਜਿਹੜੀਆਂ ਸਾਡੀਆਂ ਗਰਲਸ ਆ ਉਹ ਮਿਨੀਮਮ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਆ ਲੈ ਸਕੇ। ਇੱਕ ਕੋਸ਼ਿਸ਼ ਕਰਾਂਗੀ ਕਿ, ਹੈ ਨਾ, ਅੱਗੇ ਆ ਕੇ ਮੈਂ ਆਪਣੇ ਪੱਖ ਤੋਂ ਵੀ ਕਿ ਇੱਕ ਲਾਇਬ੍ਰੇਰੀ ਬਣਾਵਾਂ ਬਹੁਤ ਵਧੀਆ, ਜਿੱਥੇ ਬੱਚੇ ਆ ਕੇ ਪੜ੍ਹ ਸਕਣ। ਮੈਂ ਖੁਦ ਪੜ੍ਹੀ ਹੋਈ ਹਾਂ ਜੀ, ਮੇਰੀ ਫਿਜ਼ਿਕਸ ਦੇ ਵਿੱਚ MSc ਆ, ਨੋਨ ਮੈਡੀਕਲ BSc ਆ, ਅੱਗੇ ਮੈਂ ਫੇ ਹਾਲੇ ਵੀ 2-3 ਸਾਲ ਹੋ ਗਏ ਮੈਨੂੰ ਕੰਪੀਟੀਟਿਵ ਇਗਜ਼ਾਮ ਦੀ ਤਿਆਰੀ ਕਰ ਰਹੀ ਹਾਂ। UPSC ਦੇ ਵਿੱਚ 2018 ਦੇ ਵਿੱਚ ਮੈਂ ਆਪਣਾ ਮੀਨਸ ਕਲੀਅਰ ਕੀਤਾ ਸੀ ਜੀ, ਇੰਟਰਵਿਊ ਤੱਕ ਵੀ ਗਈ ਸੀਗੀ, ਅਤੇ ਉਹ ਵਿੱਚ ਥੋੜ੍ਹੇ ਸਰਕਮਸਟਾਂਸ ਇੱਦਾਂ ਦੇ ਹੋ ਗਏ ਸੀ ਕਿ ਮੇਰੇ ਫਾਦਰ ਸਾਹਿਬ ਦੀ ਵੀ ਫਾਦਰ ਇਨ ਲਾਅ ਦੀ ਡੈਥ ਹੋ ਗਈ, ਫਿਰ ਆਉਣਾ ਪਿਆ, ਫਿਰ ਜਾਣਾ ਪਿਆ, ਦੇ ਵਿੱਚ ਹਾਲੇ ਕਲੀਅਰ ਨਹੀਂ ਹੋਇਆ ਸੀ। ਹਾਲੇ ਵੀ ਮੈਂ ਅੱਗੇ ਕੋਸ਼ਿਸ਼ ਕਰ ਰਹੀ ਹਾਂ ਕੁਛ ਬਣਾਂ, ਤਾਂ ਕਿ ਇੰਨੀ ਕੁ ਜ਼ਿਆਦਾ ਅਥੋਰਿਟੀ ਆ ਜਾਵੇ ਕਿ ਮੈਂ ਲੋਕਾਂ ਦੇ ਲਈ ਉਹਨਾਂ ਦੀ ਸੇਵਾ ਕਰ ਸਕਾਂ, ਹੈ ਨਾ, ਉਹ ਜਿਹੜੇ ਵੀ ਕੰਮ ਨੇ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਆ ਉਹ ਉਹਨਾਂ ਨੂੰ ਉਪਲਬਧ ਕਰਵਾਏ ਜਾ ਸਕਣ। ਅਤੇ ਬੱਚੀਆਂ ਵਾਸਤੇ ਮੈਂ ਕਹਾਂਗੀ ਕਿ ਮੈਂ ਜਿੱਦਾਂ ਈਅਰਲੀ ਕੋਰਸ ਆ ਵਿਦ ਸਰਟੀਫਿਕੇਟ, ਕੰਪਿਊਟਰ ਕੋਰਸ ਹੋ ਗਿਆ, ਸਿਲਾਈ ਕੋਰਸ ਹੋ ਗਿਆ,
ਚਾਹੇ ਉਹ ਕੁਕਿੰਗ ਕੋਰਸ ਲੈ ਲਓ ਹੈ ਨਾ ਬਿਊਟੀਸ਼ੀਅਨ ਦਾ ਲੈ ਲਓ ਇਹ ਸਾਰੇ ਕੋਰਸ ਬੱਚਿਆਂ ਦੇ ਲਈ ਮਿਨੀਮਮ ਜਿੱਦਾਂ ਸਰਟੀਫਿਕੇਟ ਦੇ ਨਾਲ 1 ਈਅਰ ਲਈ ਆਪਾਂ ਸਟਾਰਟ ਕਰੀਏ ਤਾਂ ਕਿ ਉਹ ਪਲੱਸ 2 ਦੀ ਆਪਣੀ ਸਟੱਡੀ ਪਿੰਡ ਦੇ ਵਿੱਚ ਹੀ ਕਰਕੇ ਤੇ ਆਪਣਾ ਕੋਰਸ ਪੂਰਾ ਕਰਨ ਤੇ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣ ਕਿਸੇ ਤੇ ਡਿਪੈਂਡੈਂਟ ਨਾ ਰਹਿਣ ਠੀਕ ਹੈ ਇੱਕ ਪਿੰਡਾਂ ਦੇ ਵਿੱਚ ਬਹੁਤ ਹੀ ਵੱਡਾ ਮੁੱਦਾ ਹੈ ਇਸ ਟਾਈਮ ਨਸ਼ਿਆਂ ਦਾ ਹਾਂਜੀ ਜੇ ਤੁਸੀਂ ਸਰਪੰਚ ਬਣ ਜਾਂਦੇ ਉਹਦੇ ਤੇ ਕੀ ਐਕਸ਼ਨ ਹੋਵੇਗਾ ਤੁਹਾਡਾ ਨਸ਼ਿਆਂ ਦਾ ਵੀ ਜੀ ਮੈਂ ਇਹੀ ਕਹਾਂਗੀ ਕਿ ਮੈਂ ਨਸ਼ੇ ਤੋਂ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਆ ਇਹੀ ਕਹਾਂਗੀ ਕਿ ਇਹਨਾਂ ਤੇ ਰੋਕ ਲਾਈ ਜਾਵੇ ਤੇ ਕਾਨੂੰਨੀ ਪੱਖ ਤੇ ਜਿੱਦਾਂ ਅਸੀਂ ਹੁਣ ਜਿਮ ਵੀ ਬਣਾ ਚੁੱਕੇ ਡਾਕਟਰ ਅੰਬੇਦਕਰ ਦੇ ਨਾਂ ਤੇ ਇਹ ਵੀ ਇਹੀ ਆ ਕਿ ਤੁਸੀਂ ਜਾਓ ਉੱਥੇ ਆਪਣੀ ਸਿਹਤਾਂ ਵੱਲ ਧਿਆਨ ਦਿਓ ਇਹਨਾਂ ਕੰਮਾਂ ਨੂੰ ਛੱਡੋ ਜਿਹੜੇ ਨਸ਼ੇ ਵੱਲ ਤੁਸੀਂ ਜਾ ਰਹੇ ਹੋ ਯੂਥ ਨੂੰ ਜਦੋਂ ਆਪਾਂ ਐਜੂਕੇਟ ਕਰ ਦੇਣਾ ਨਾ ਕਹਿੰਦੇ ਕਿ ਜਿੱਦਾਂ ਆਪਾਂ ਘਰ ਦੇ ਵਿੱਚ ਸਫਾਈ ਕਰੀਦੀ ਆ ਹਨਾ ਸਫਾਈ ਕਰ ਲਓ ਤੇ ਘਰ ਚਮਕ ਜਾਂਦਾ ਆਪਣੇ ਦਿਮਾਗ ਜਿਹੜੇ ਐਜੂਕੇਸ਼ਨ ਨਾਲ ਚਮਕਦੇ ਆ ਆਪਣੇ ਐਜੂਕੇਸ਼ਨ ਜਦੋਂ ਐਜੂਕੇਟਡ ਯੂਥ ਹੋਣੀ ਆ ਸਾਰੀ ਆਪਾਂ ਉਹਨਾਂ ਨੂੰ ਐਜੂਕੇਟ ਕਰਾਂਗੇ ਅੱਗੇ ਬਾਰੇ ਸਾਰਾ ਦੱਸਾਂਗੇ ਕਿ ਇਹਨਾਂ ਦੀਆਂ ਕੀ ਗਲਤੀਆਂ ਆ ਕੀ ਇਹਨਾਂ ਦੇ ਹਨਾ ਫਾਇਦੇ ਆ ਹਨਾ ਪ੍ਰੋਨਸ ਐਂਡ ਕੌਨਸ ਦੱਸਾਂਗੇ ਇਹਨਾਂ ਦੇ ਬਾਰੇ ਸਾਰੀ ਯੂਥ ਨੂੰ ਤਾਂ ਉਹ ਮੈਨੂੰ ਲੱਗਦਾ ਕਿ ਆਪਾਂ ਹੱਦ ਇਹ ਮੁਕਾਮ ਤੱਕ ਪਹੁੰਚਾਂਗੇ ਕਿ ਜਿਹੜੇ ਆ ਨਸ਼ੇ ਕਰ ਰਹੇ ਆ ਯੂਥ ਇਹ ਹਟ ਸਕੇ ਜਿਵੇਂ ਕਿ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਜਿੱਦਾਂ ਤੁਸੀਂ ਵਿੱਦਿਆ ਕਾਫੀ ਵਿੱਦਿਆ ਹਾਸਲ ਕੀਤੀ ਹੋਈ ਹੈ ਇਸ ਚੀਜ਼ ਦਾ ਇੱਥੇ ਜਿਹੜੀਆਂ ਕੁੜੀਆਂ ਆ ਸਕੂਲ ਦੀਆਂ ਛੋਟੀਆਂ ਬੱਚੀਆਂ ਆ ਇਹਨਾਂ ਨੂੰ ਵੀ ਉਹ ਤੋਂ ਕੋਈ ਲਾਭ ਮਿਲੇਗਾ ਆਉਣ ਵਾਲੇ ਟਾਈਮ 'ਚ ਹਾਂਜੀ ਜ਼ਰੂਰ ਮਿਲੂਗਾ ਜੀ ਮੈਂ ਹਰ ਟਾਈਮ ਉਹਨਾਂ ਦੇ ਉਪਲਬਧ ਰਹਾਂਗੀ ਜਦੋਂ ਵੀ ਉਹਨਾਂ ਨੂੰ ਮੇਰੀ ਜ਼ਰੂਰਤ ਹੈ ਮੈਂ ਉਹਨਾਂ ਨੂੰ ਫ੍ਰੀ ਆਫ ਕੋਸਟ ਹੈ ਨਾ ਸਟੱਡੀ ਦੇ ਲਈ ਮੈਂ ਉਹਨਾਂ ਨੂੰ ਕੋਚਿੰਗ ਵੀ ਦੇਵਾਂਗੀ ਉਹਨਾਂ ਨੂੰ ਟਿਊਸ਼ਨ ਵੀ ਕਰਾਵਾਂਗੀ ਜਿੱਥੇ ਉਹਨਾਂ ਨੂੰ ਮੈਨੂੰ ਸਟੱਡੀ ਦੇ ਲਈ ਉਹਨਾਂ ਨੂੰ ਮੇਰੀ ਸਹਾਇਤਾ ਦੀ ਜ਼ਰੂਰਤ ਹੈਗੀ ਆ ਮੈਂ ਉਹਨਾਂ ਦੇ ਨਾਲ ਜ਼ਰੂਰ ਖੜੀ ਰਹਾਂਗੀ ਤਾਂ ਬਜ਼ੁਰਗਾਂ ਵਾਸਤੇ ਤੁਹਾਡਾ ਕੀ ਹੈਗਾ ਜੀ ਬਜ਼ੁਰਗਾਂ ਵਾਸਤੇ ਵੀ ਜਿਹੜੀਆਂ ਸਾਡੀਆਂ ਮਾਤਾਵਾਂ ਆ ਸਾਡੀਆਂ ਭੈਣਾਂ ਆ ਉਹਨਾਂ ਦੇ ਲਈ ਵੀ ਜਿੱਦਾਂ ਗਵਰਨਮੈਂਟ ਸਕੀਮਸ ਮੈਂ ਵੱਧ ਤੋਂ ਵੱਧ ਚਾਹਾਂਗੀ ਕਿ ਜਿੰਨੀਆਂ ਵੀ ਬਹੁਤ ਸਾਰੀਆਂ ਗਵਰਨਮੈਂਟ ਸਕੀਮਾਂ ਜਿਹੜੀਆਂ ਪਿੰਡ ਵਾਲੇ ਜਿਹੜੇ ਆ ਲਾਗੂ ਨਹੀਂ ਕਰਦੇ ਉਹਨਾਂ ਨੂੰ ਨਹੀਂ ਪਤਾ ਲੱਗਦੀਆਂ ਉਹ ਵੀ ਸਾਰੀਆਂ ਜਿੱਦਾਂ ਮੈਂ ਲਾਗੂ ਕਰਨੀਆਂ ਚਾਹਾਂਗੀ ਹੁਣ ਵੀ ਜੇ ਦੇਖਿਆ ਜਾਵੇ ਸਾਰੀਆਂ ਬਜ਼ੁਰਗਾਂ ਦੀਆਂ ਪੈਨਸ਼ਨਾਂ ਲੱਗ ਚੁੱਕੀਆਂ ਨੇ ਕਈਆਂ ਨੂੰ ਦੋ ਦੋ ਪੈਨਸ਼ਨਾਂ ਵੀ ਲੱਗ ਚੁੱਕੀਆਂ ਨੇ ਜਿੱਦਾਂ ਕਿ ਵਿਧਵਾ ਪੈਨਸ਼ਨ ਵੀ ਲੈ ਲਓ ਬੁਢਾਪਾ ਪੈਨਸ਼ਨ ਵੀ ਲਾ ਲਓ ਇਹ ਸਾਰੀਆਂ ਸਕੀਮਸ ਪਹਿਲਾਂ ਵੀ ਆਪਾਂ ਲਾਗੂ ਕੀਤੀਆਂ ਤੇ ਅੱਗੇ ਵੀ ਆਪਾਂ ਚਾਹਾਂਗੇ ਕਿ ਉਹਨਾਂ ਦੇ ਲਈ ਇਹ ਸਾਰਾ ਕੁਝ ਲਾਗੂ ਕੀਤਾ ਜਾਵੇ ਤੁਹਾਡੇ ਜਿਹੜੇ ਪਿੰਡੀ ਚ ਡਿਸਪੈਂਸਰੀ ਹੈ ਸਰਕਾਰੀ ਉਹਦੇ ਬਾਰੇ ਕੁਝ ਡਿਸਪੈਂਸਰੀ ਹਾਂਜੀ ਇਹ ਵੀ ਜਿੱਦਾਂ ਬਹੁਤ ਵਧੀਆ ਕੰਮ ਹੋ ਰਿਹਾ ਸਾਡੇ ਪਿੰਡ ਦੇ ਵਿੱਚ ਬਹੁਤ ਲੋਕ ਆ ਜਿਹੜੇ ਕਿ ਨਹੀਂ ਹਨਾ ਆਪਣਾ ਜਿਹੜੀ ਰੂਟੀਨ ਦੇ ਵਿੱਚ ਆਪਣਾ ਚੈੱਕਅਪ ਨਹੀਂ ਕਰਾ ਸਕਦੇ ਜਾਂ ਥੋੜ੍ਹੀ ਬਹੁਤੀ ਮੈਡੀਸਨ ਲੈਣ ਨਹੀਂ ਜਾ ਸਕਦੇ ਉਹ ਸਾਰੇ ਇੱਥੇ ਉਪਲਬਧ ਆ ਜੀ ਜਿਹੜੇ ਮਰਜ਼ੀ ਟਾਈਮ ਤੁਸੀਂ ਆਓ ਆਪਣਾ ਚੈੱਕਅਪ ਕਰਾਓ ਆਪਣੀ ਮੈਡੀਸਨ ਲਓ ਇਹਦਾ ਵੀ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ ਇਹੀ ਚਾਹਾਂਗੇ ਕਿ ਇਹਨੂੰ ਅੱਗੇ ਵੀ ਹੋਰ ਵਧਾਈਏ ਆਪਾਂ ਤਾਂ ਕਿ ਹਨਾ ਹੋਰ ਵੀ ਜਿਹੜੇ ਫੈਸਿਲਿਟੀਜ਼ ਆ ਸਾਰੀਆਂ ਪਿੰਡ ਦੇ ਵਿੱਚ ਲੈ ਕੇ ਆਈਏ ਠੀਕ ਹੈ ਜੀ ਬਹੁਤ ਸਰਪੰਚੀ ਦੀਆਂ ਚੋਣਾਂ ਪੰਚੀ ਦੀਆਂ ਚੋਣਾਂ ਸ਼ੁਰੂ ਹੋ ਚੁੱਕੀਆਂ ਜਿਵੇਂ ਕਿ ਪੰਚਾਇਤੀ ਚੋਣਾਂ ਪਿੰਡਾਂ ਦੇ ਵਿੱਚ ਮਾਹੌਲ ਵੀ ਗਹਿਮਾ ਗਹਿਮਾ ਭਰਿਆ ਹੈ ਤੇ ਤੁਸੀਂ ਵੀ ਪਿੰਡਾਂ ਵਿੱਚੋਂ ਰਹਿੰਦੇ ਹੋ ਪਿਛਲੇ 5 ਸਾਲ ਕਿਹੋ ਜਿਹਾ ਜਿਹੜੇ ਇੱਥੇ ਸਰਪੰਚ ਸੀ ਉਹਨਾਂ ਦਾ ਵਿਕਾਸ ਕਾਰਜਾਂ 'ਚ ਕਿਹੋ ਜਿਹਾ ਉਹਨਾਂ ਦਾ ਯੋਗਦਾਨ ਸੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਕਿਹੋ ਜਿਹਾ ਕੰਮ ਕਰਨਗੇ ਤੁਸੀਂ ਇਸ ਟਾਈਮ ਪ੍ਰਚਾਰ ਪਿੰਡਾਂ ਵਿੱਚ ਹੋ ਰਿਹਾ ਕਿਹੋ ਕਿਸ ਤਰ੍ਹਾਂ ਦੇਖਦੇ ਆ ਇਹਨੂੰ ਹਾਂਜੀ ਸਤਿ ਸ਼੍ਰੀ ਅਕਾਲ ਜੀ ਉਹ ਅਜੇ ਕੁਮਾਰ ਜੀ ਪਹਿਲਾਂ ਹੈਪੀ ਸਾਡੇ ਸੀਗੇ ਮੌਜੂਦਾ ਸਰਪੰਚ ਤੇ ਹੁਣ ਉਹਨਾਂ ਦੀ ਵਾਈਫ ਆ ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤੇ ਆ ਤੇ ਜਿੱਦਾਂ ਪੈਨਸ਼ਨਾਂ ਵੀ ਲਵਾਈਆਂ ਆ ਉਹਨਾਂ ਨੇ ਨੀਲੇ ਕਾਰਡ ਵੀ ਬਣਾਏ ਆ ਬਾਕੀ ਹੋਰ ਸਹੂਲਤਾਂ ਦੇਣ ਦੀ ਵੀ ਸਾਰੇ ਮਤਲਬ ਕਿ ਇਦਾਂ ਆ ਕਿ ਉਹਨਾਂ ਨੇ ਔਰਤਾਂ ਨੂੰ ਵੀ ਬਹੁਤ ਸਹੂਲਤਾਂ ਦਿੱਤੀਆਂ ਤੇ ਕਈਆਂ ਲੇਡੀਜ਼ ਦੇ ਜਿਹੜੇ ਕੰਮ ਸੀਗੇ ਉਹਨਾਂ ਨੇ ਬਿਨਾਂ ਉਹਨਾਂ ਨੂੰ ਇੱਧਰ ਖੱਜਲ ਖਰਾਬ ਹੋਣ ਤੋਂ ਆਪ ਕਰਵਾ ਕੇ ਦਿੱਤੇ ਆ ਤੇ ਉਹਨਾਂ ਨੇ ਮੁੰਡਿਆਂ ਦੇ ਲਈ ਜਿੰਮ ਵੀ ਬਣਾਇਆ ਆ ਜਿਹੜਾ ਕਿ ਬਹੁਤ ਵਧੀਆ ਆ ਕਿ ਮੁੰਡੇ ਆਪਣੇ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਤੇ ਜਿੰਮ ਜਾਂਦੇ ਆ ਸਵੇਰੇ ਸ਼ਾਮ ਵੀ ਤੇ ਬਹੁਤ ਵਧੀਆ ਕੰਮ ਉਹਨਾਂ ਨੇ ਕੀਤੇ ਆ ਤੇ ਹੁਣ ਉਹਨਾਂ ਦੀ ਵਾਈਫ ਆ ਤੇ ਪਹਿਲਾਂ ਤਾਂ ਸਾਨੂੰ ਇਹ ਆ ਕਿ ਅਸੀਂ ਆਪ ਇੱਕ ਲੇਡੀ ਆ ਤੇ ਉਹ ਵੀ ਇੱਕ ਲੇਡੀ ਆ ਕਿਉਂਕਿ ਕੁਝ ਗੱਲਾਂ ਹੁੰਦੀਆਂ ਆ ਜਿਹੜੀਆਂ ਕਿ ਆਪਾਂ ਜੈਂਟਸ ਨਾਲ ਨਹੀਂ ਕਰ ਸਕਦੇ ਇੱਕ ਲੇਡੀ ਲੇਡੀ ਨੂੰ ਖੁੱਲ੍ਹ ਕੇ ਗੱਲ ਕਰ ਸਕਦੀ ਆ ਬਾਕੀ ਕੋਈ ਕਿਸੇ ਤਰ੍ਹਾਂ ਦੀ ਵੀ ਹੋਵੇ ਤਾਂ ਉਹ ਪੜ੍ਹੇ ਲਿਖੇ ਆ ਅਮਨਜੀਤ ਜੀ ਉਹਨਾਂ ਦਾ ਚੋਣ ਨਿਸ਼ਾਨ ਹੈਗਾ ਪੈਨ ਸਟੈਂਡ ਤੇ ਮੈਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਉਹਨਾਂ ਨੂੰ 15 ਅਕਤੂਬਰ ਨੂੰ ਆਓ ਤੇ ਕਾਮਯਾਬ ਕਰੋ ਪੈਨ ਨਿਸ਼ਾਨ ਤੇ ਬਲਵਿੰਦਰ ਕੌਰ ਜੀ ਜਿਵੇਂ ਕਿ ਖਜੂਰਲਾ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਦੀ ਗਹਿਮਾ ਗਹਿਮੀ ਪੂਰੀ ਜ਼ੋਰ ਤੇ ਹੈ ਇੱਥੋਂ ਇੱਕ ਮਹਿਲਾ ਉਮੀਦਵਾਰ ਮੈਦਾਨ ਵਿੱਚ ਨਿੱਤਰ ਕੇ ਸਾਹਮਣੇ ਆਏ ਨੇ ਅਮਨਜੀਤ ਕੌਰ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ ਕਿਉਂਕਿ ਤੁਸੀਂ ਵੀ ਮਹਿਲਾ ਹੋ ਇੱਕ ਮਹਿਲਾ ਆਈ ਹੈ ਤੇ ਮਹਿਲਾ ਦੇ ਆਉਣ ਨਾਲ ਪਿੰਡ ਵਾਸੀਆਂ ਨੂੰ ਕੀ ਲਾਭ ਹੋਵੇਗਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੀ ਬੇਟੀ ਆ ਸਾਡੀ ਨੂੰਹ ਆ ਅਮਨਜੀਤ ਕੌਰ ਜੋ ਕਿ ਸਰਪੰਚੀ ਲਈ ਖੜੇ ਆ ਇਹਨਾਂ ਦੇ ਨਾਲ ਆ ਅਸੀਂ ਇਹਨਾਂ ਦੀ ਪੂਰੀ ਸਪੋਰਟ ਅਸੀਂ ਕਰਾਂਗੇ
ਵੀ ਅੱਗੇ ਤੋਂ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਜੋ ਅਸੀਂ ਗੱਲ ਨਹੀਂ ਕਿਸੇ ਨਾਲ ਕਰ ਸਕੇ ਅਸੀਂ ਇਹਨਾਂ ਦੇ ਜ਼ਰੀਏ ਅਸੀਂ ਗੱਲ ਕਰਾਂਗੇ ਤੇ ਅਸੀਂ ਕਾਮਯਾਬ ਕਰਾਵਾਂਗੇ। ਜਿਵੇਂ ਕਿ ਪਿਛਲੇ 5 ਸਾਲ ਇਹਨਾਂ ਦੇ ਪਤੀ ਸੀਗੇ ਇੱਥੇ ਪਿੰਡ ਦੇ ਸਰਪੰਚ ਸੀ, ਉਹਨਾਂ ਦੇ ਕਾਰਜਕਾਲ ਵਿੱਚ ਕਿੱਦਾਂ ਕੰਮ ਹੋਏ ਪਿੰਡ ਦੇ ਵਿੱਚ? ਬਹੁਤ ਵਧੀਆ ਹੋਏ ਕੰਮ ਉਹਨਾਂ ਦੇ ਕਾਰਜਕਾਲ ਵਿੱਚ। ਜਿਸ ਕਿਸੇ ਨੂੰ ਵੀ ਲੋੜ ਹੁੰਦੀ ਸੀ ਕੋਈ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਵਿੱਚ ਸਹਾਇਤਾ ਕਰਦੇ ਹੁੰਦੇ ਸੀ ਸਾਰਿਆਂ ਦੀ ਕੋਈ ਇੱਦਾਂ ਦੇ। ਅੱਗੇ ਤਾਂ ਵੀ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਫੈਮਿਲੀ ਦੇ ਵਿੱਚ ਹੀ ਅਸੀਂ ਜਿੱਦਾਂ ਇਹਨਾਂ ਨੂੰ ਚੁਣੀਏ। ਵਿਕਾਸ ਜਿਹੜਾ ਵਧੀਆ ਢੰਗ ਨਾਲ ਹੋ ਸਕੇ। ਹੁਣ ਸਾਡੀ ਲੇਡੀ ਖੜੀ ਹੈ ਅਮਰਜੀਤ ਕੌਰ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ। ਇੱਕ ਤਾਂ ਇਹ ਸਾਡੇ ਲਈ ਹੈ, ਲੇਡੀਜ਼ ਲਈ ਜ਼ਿਆਦਾ, ਤੇ ਦੂਸਰਾ ਪਿੰਡਾਂ ਦੇ ਵਿੱਚ ਜਿਹੜੀ ਕਮੀ ਰਹਿ ਗਈ ਹੈ ਉਹਨੂੰ ਪੂਰਾ ਕਰਨ ਦੇ ਅਸੀਂ ਇਹਨਾਂ ਨੂੰ ਪੂਰਾ ਸਪੋਰਟ ਕਰਦੇ ਹਾਂ। ਠੀਕ ਹੈ ਜੀ, ਪਿਛਲੇ 5 ਸਾਲ ਕਿਹੋ ਜਿਹਾ ਵਿਕਾਸ ਕਾਰਜ ਪਿੰਡ ਵਿੱਚ ਹੋਏ ਆ ਤੇ ਆਉਣ ਵਾਲੇ ਦਿਨਾਂ ਵਿੱਚ ਕੀ ਉਮੀਦਾਂ ਨੇ ਤੁਹਾਨੂੰ? ਹਾਂਜੀ, ਪਿਛਲੇ ਵੀ ਇਹਨਾਂ ਦੇ ਹਸਬੈਂਡ ਦੇ ਕੋਲ ਸੀ ਸਰਪੰਚ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਦੁੱਖ 'ਚ ਵੀ ਸੁੱਖ 'ਚ ਵੀ। ਬਾਕੀ ਪਿੰਡ ਦੇ ਜਿਹੜੇ ਰੁਕੇ ਹੋਏ ਕਈ ਕੰਮ ਉਹਨਾਂ ਨੇ ਕਰਾਏ ਆ, ਖਾਸ ਕਰਕੇ ਜਿਮ ਜੋ ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਆਉਣ ਵਾਲੇ ਅਤੇ ਆਪਣੀ ਜਨਰੇਸ਼ਨ ਲਈ। ਮੁੰਡੇ ਨਸ਼ਿਆਂ ਵੱਲ ਨੂੰ ਜਾਂਦੇ, ਉਹਨਾਂ ਤੋਂ ਬਚਾਉਣ ਲਈ ਇਹਨਾਂ ਨੇ ਜਿਮ ਲਈ ਜਿਮ ਸਾਨੂੰ ਖੋਲ੍ਹ ਕੇ ਦਿੱਤਾ, ਸਾਡੇ ਬੱਚੇ ਜਾਂਦੇ ਆ ਉੱਥੇ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਠੀਕ ਹੈ ਜੀ, ਆਉਣ ਵਾਲੇ ਦਿਨਾਂ 'ਚ ਜਿੱਦਾਂ ਹੁਣ ਇੱਕ ਮਹਿਲਾ ਉਮੀਦਵਾਰ ਤੁਹਾਡੇ ਸਾਹਮਣੇ ਹੈ, ਹਾਂਜੀ, ਕਿਸ ਤਰ੍ਹਾਂ ਦੇਖਦੇ ਹਾਂ ਜੀ ਉਹਨਾਂ ਨੂੰ? ਅਸੀਂ ਆਪਣਾ ਭਵਿੱਖ ਦੇਖਦੇ ਹਾਂ ਉਹਨਾਂ ਦੇ ਵਿੱਚ। ਕੀ ਨਾਮ ਹੈ ਜੀ ਆਪਣਾ? ਛਿੰਨੋ। ਛਿੰਨੋ ਮਾਤਾ ਜੀ, ਜਿੱਦਾਂ ਕਿ ਹੁਣ ਪਿੰਡ ਵਿੱਚ ਤੁਹਾਡੇ ਖਜੂਰਲਾ ਵਿੱਚ ਪੰਚਾਇਤੀ ਚੋਣਾਂ ਚੱਲ ਰਹੀਆਂ, ਤੁਸੀਂ ਵੀ ਇੱਕ ਮਹਿਲਾ ਹੋ, ਮਹਿਲਾ ਉਮੀਦਵਾਰੀ ਤੁਹਾਡੇ ਸਾਹਮਣੇ ਮੈਦਾਨ 'ਚ, ਤੁਹਾਡੀ ਹੈਲਪ ਲਈ ਸਹਾਇਤਾ ਲਈ ਇੱਕ ਉਮੀਦਵਾਰ ਵਜੋਂ ਤੁਹਾਡੇ ਸਾਹਮਣੇ ਆ ਰਹੇ ਆ, ਕਿਸ ਤਰ੍ਹਾਂ ਦੇਖ ਰਹੇ ਆ ਜੀ? ਅਸੀਂ ਉਹਨੂੰ ਵਧੀਆ ਕਰਦੇ ਹਾਂ ਜਾਂ ਆਪਣੇ ਵੱਲੋਂ, ਸਾਡਾ ਬੱਚਾ ਅਸੀਂ ਉਹਨੂੰ ਵਧੀਆ ਕਰਨਾ। ਜਿੱਦਾਂ ਵੀ ਅਸੀਂ ਉਹਦੇ ਨਾਲ ਵਾ, ਉਹਦੇ ਨਾਲ ਜਨਤਾ ਹੋਰ ਵੀ ਆ, ਉਹਦੇ ਬਰਾਬਰ ਖੜੇ ਹਾਂ। ਠੀਕ ਹੈ ਜੀ, ਅਤੇ ਕਿੱਦਾਂ ਕੀ ਉਮੀਦਾਂ ਨੇ ਜਿਹੜੇ ਸਰਪੰਚ ਨੇ, ਲੇਡੀਜ਼ ਇੱਕ ਮਹਿਲਾ ਸਰਪੰਚ ਤੁਹਾਡੇ ਪਿੰਡ ਆ ਗਏ ਉਮੀਦਵਾਰ ਵਜੋਂ ਸਾਹਮਣੇ ਆ ਰਹੇ, ਕਿਸ ਤਰ੍ਹਾਂ ਦੇ ਲੱਗ ਰਿਹਾ ਤੁਹਾਨੂੰ? ਇਹ ਠੀਕ ਹੀ ਆ।